हाँ जी सत श्री अकाल जी थोनू सारयां नूं सो थोड़ा नवीं वीडियो दे विच स्वागत है। तो बाकी अज वीडियो शुरू होने तो पहला जिहड़े सज्जन वीर अपने नवे आए ने सो चैनल नूं फॉलो तो लाइक जरूर कर लियो जी ते नाल सबसक्राइब जरूर कर दियो। तो अज वाला ब्लॉग जगत जीत दा तूड़ी वाला रिपर लैके आए जी। सो उहदे पर ब्लॉग तुसीं थंबनेल तां देख लिया तो आपां ने चैक कर लिया पिछे वो ट्रैक्टर खड़ा था अपना नोवो पावर प्लस ना सॉरी लैके नोवो नाल आए हैं तो आपां ने पावर प्लस नाल चैक लिया। तो मिलो इधर चाचा जी नूं सत श्री अकाल जी ते मुबारकां हो गईआं बधाईआं हो गईआं। हाँ जी हाँ बहुत बहुत भी निगा अपना रिपर देखो तुसीं अज वाले ब्लॉग दे विच आपां तुहानूं सारा दसांगे भी रिपर अपना किन्ने मॉडल है ते अपना किन्ने दा सौदा होया कित्थों लैके आए बाकी साफ सुथरा कल्ला कपड़ा कपड़ा बजिया हले संभाल च नी थी है। अच्छा एक देख ला होर जिवें आपां पंजाब दे विच भी अपने हैना हरियाणा च हरियाणा थोड़ी बेगोरी रखदे आ चीजां दी संभाल नहीं है पंजाब च संभाल बड़ी रखदे आ कोई भी चीज है बड़ी शौक नाल रखनी है। ते बाकी सरकारां भी हरियाणे से साथ दे रही हैं उधरे सबसिडियां दे रही हैं उधरे ज्यादा सबसिडियां भी सारियां ते आपां नूं कुछ भी है जी लेण वास्ते उधरे भज्जना पैंदा। सो सब तो बड़ी खास गल तो यह है जी जगत जीत दा साडे पिंड विच दूआ रिपर है इसे सीजन च आया हले हफ्ता पहले ही आया। सो साडे मैनू नहीं लगता इधर नूं अपना साधुगढ़ ते आपां सराय मंजारा बरास है ना आले दुआले पिंडां दे विच रिपर होऊगा नहीं आपां देखिआ भी है नहीं कोई साडे बड़ा घट रिपर है जी ज्यादातर साडे विश्वकर्मा न्यू विश्वकर्मा का तो अपना दूआ के एस का टामा टामा चल रहा है जानी ज़्यादातर साढ़े विश्वकर्मा तो दूआ अपना जिमीदारा के बहुत सारे रिपर के अपने साढ़े पिंड हूँ जगत जीत का जोड़ा अपना दो रिपर आए ने इस बार एक अपने को एक दूजा अपने पिंड च होर आया वह भी एक ही मॉडल है। सोनू एक बार पहला आले दुआले रिव्यू दे दीए मशीन का फिर करते हैं गलबात टायर भी देखो टायर पर भी एक ही मार्क है ते अपना सीएड दे टायर है। सो ये भी दो तरह के झोने हैं एक ट्रैक्टर गुड्डी वाले आने जिमें मतलब अपने वो नट ग्यारह वाले कह दें तो एक आ गोल वाले झोने हैं तो बाकी सानू तो इदा के मिले जी चोपर देखे हैं उस दिन असी असल चीता असी छे तो पांच छे रिपर देखे पहला चोपर मॉडल देखे है ना जी चोपर मॉडलों च कोई कुछ कहता जेड़ा तो असी डीलर को देखी है डीलर को खड़ी होंगी थी ये नाल दियाँ वह बैम च पा देंदे जी जो चोपर मॉडल है वो इतों ना प्लेट आँदी लग के आ चीज इतने इदा करके ऐ बेंड हों भी खुल के आ पिछे ना दूआ लग जाने दो रोले लग जाने वो की होंगे भी कहें वह जब कि बट टपदी है कुछ आ कोई कहते करे जी नट ढिले कर देंदी है। सो कोई कहते करे भी बई तूड़ी नहीं सही बना मैं हैरान है जी तो असी हैरान थे भी लेंथ लुंथ सारी ए टू जैड उन्नी है ना तो यह चीज़ों की प्रॉब्लम आनी तो नहीं चाहिए। वैसे खैर कंपनी का कहें भी कोई इशू नहीं चोपर तो रिपर च कोई फर्क नहीं तुम बेझिड़क होकर चलाओ तो असी वह भी देखे वह सानू मिलते थे सत्त फुटे कटर पैर से एक फिंगर कटती है ना तो बाकी जिमें साड़ी चॉइस रखी गई थी असी भी जिहड़ी चीज़ असी देखी थी तो सानू उही मिली है थोनू अपने कटर पैर साइज भी दसांगे थ्रेसर साइज भी दस दें सारा है ना तो किन्ने अपना मॉडल है तो चाचे तो करते हैं शुरू मॉडल दस दो पहला 2021 मॉडल है आ देखो जी यदि टैंपलेट लगी हुई है मैं जूम करके दिखा देना थोनू 2021 मॉडल। सो कितनी की चली हुई है ये बस जमीन माल कहने भी जिन्ना ते लती अपन ने भी 4 या 5 500 ट्राली बनाई 500 ट्राली 2 ਸਾਲਾਂ ਚ ਇੰਨੀ ਕਿ ਤਾਂ ਚਾਹੀਦੀ ਵੀ ਆ ਬਾਕੀ ਮਸ਼ੀਨ ਦੀ ਕੰਡੀਸ਼ਨ ਦੇਖ ਲਓ ਤੁਸੀਂ ਸਾਫ ਸੁਥਰੀ ਹੈ ਨਾ ਅਜੇ ਤਾਂ ਔਗਰ ਤੇ ਪਤਾ ਲੱਗ ਜਾਂਦਾ ਔਗਰ ਤੋਂ ਜਾਂ ਪੱਤੀਆਂ ਕੁਝ ਵੀ ਵਿੱਚ ਹਲੇ ਬਲੇਟ ਵੀ ਜਣੀ ਟਾਮੇ ਟਾਮੇ ਤਾਂ ਉਹਨਾਂ ਨੇ ਸਪੈਸ ਪਾਸੇ ਵੀ ਨਹੀਂ ਬਦਲੇ ਵੇ ਹੈ ਜਾਂ ਹੋ ਸਕਦਾ ਵੀ ਟੁੱਟੇ ਵੀ ਹੋਣ ਬਲੇਟ ਵੀ ਤੇ ਤਿੰਨ ਤਰ੍ਹਾਂ ਦੇ ਦੂਏ ਬਲੇਟ ਬਾਸਕਟ ਵਾਲੇ ਵਿੱਚ ਬਾਸਕਟ ਵਾਲੇ ਬਲੇਟ ਵੀ ਠੋਕੇ ਵੇ ਹੈ ਤੇ ਬਾਕੀ ਬਾਈ ਅਸੀਂ ਹੁਣ ਚਲਾ ਚਲੂ ਗਿਆ ਜੀ ਗਰੀਸ ਗਰੂਸ ਵੱਜ ਗਿਆ ਸਾਰਿਆਂ ਨੂੰ ਹਾਂ ਸਾਰੇ ਬਾਰੇ ਗਰੀਸ ਹੋ ਗਏ ਠੀਕ ਹੈ ਸਾਰਿਆਂ ਨੂੰ ਸਹੀ ਗਿਆ ਕ੍ਰੋਸ ਵੀ ਕ੍ਰੋਸ ਗਰੂਸ ਸਾਰੇ ਸਹੀ ਹੈ ਸਾਰੇ ਬਾਰੇ ਮੈਂ ਕੋਈ ਦਿੱਕਤ ਨਹੀਂ ਹੈ ਗੇਅਰ ਗੂਰ ਗੇਅਰ ਵੀ ਬਿਲਕੁਲ ਓਕੇ ਹੈ ਗੇਅਰ ਦੇਖ ਲੈ ਨਵੇਂ ਮਾਡਲ ਵਾਲਾ ਮਿਲ ਗਿਆ ਹੁਣ ਨਾ ਤੇਲ ਮੈਂ ਜੇ ਚੈੱਕ ਕਰਿਆ ਤਾਂ ਉੱਕਣੇ ਦੀ ਪੈ ਜਾਵਾਂ ਨਵਾਂ ਅੱਛਾ ਤੇਲ ਸਾਰਾ ਨਵਾਂ ਪਿਆ ਤੇ ਬਾਕੀ ਆ ਗੇਅਰ ਗੂਰ ਵਾਲੀ ਕੰਡੀਸ਼ਨ ਹੈ ਇਹਦੀ ਸੋ ਇਧਰਲੀ ਸਾਈਡ ਆ ਕੇ ਇਹਦੀ ਸੀਟ ਪੈਂਦੀ ਇੱਕ ਉਹ ਤਾਂ ਵੈਸੇ ਪਤਾ ਹੀ ਹੈ ਖੈਰ ਹੁਣ ਸਾਰੀਆਂ ਮਸ਼ੀਨਾਂ 'ਚ ਇਦਾਂ ਦਾ ਹੀ ਪੈਣ ਲੱਗ ਗਿਆ ਜੀ ਤੇ ਬਾਕੀ ਬਈ ਸਾਨੂੰ ਬੜੀ ਅਜੀਬ ਜੀ ਲੱਗੀ ਇੱਕ ਵਾਰ ਕਿਉਂਕਿ ਇਹਦਾ ਕਟਰ ਵਾਲਾ ਸਾਈਜ਼ ਆ ਜਿਹੜਾ ਦੂਜੀ ਮਸ਼ੀਨ ਨਾਲ ਤੇ ਹੈ ਵੱਡਾ ਥੋੜਾ ਜਿਹਾ ਅੱਧਾ ਪੌਣਾ ਫੁੱਟ ਵੱਡਾ ਜਿਹੜੀ ਆਪਣੀ ਉਹ ਉੱਧਰ ਤੁਹਾਨੂੰ ਦਿਖਾਉਣਾ ਮੈਂ ਜ਼ਿਮੀਦਾਰ ਆ ਤੇ ਉਹ ਆਪਣੀ ਖੁੰਜੇ ਵਿੱਚ ਖੜੀ ਆ ਟਰਾਲੀ ਉੱਧਰ ਖੜੀ ਆ ਜ਼ਿਮੀਦਾਰ ਆ
ਉਹਦੇ ਉਹਦਾ ਆਪਣੀ ਦਾ ਕਟਰ ਵਾਲ 7 ਤੋਂ ਥੋੜਾ ਘੱਟ ਹੈ। ਆਪਾਂ ਜਦ ਮਿਣ ਕੇ ਦੇਖਿਆ ਤਾਂ 7 ਫੁੱਟ ਤੋਂ ਉਹਦਾ ਫਿੰਗਰਾਂ ਦੇ ਸਾਹਮਣੇ ਹੁੰਦਾ ਨਾ, ਇਹ ਤਾਂ ਹੁਣ 7.5 ਤੇ, ਇਹਦਾ ਵੀ ਥੋੜਾ ਜਿਹਾ ਘੱਟ। ਹਾਂ ਇਹਦਾ 7.5 ਤੋਂ ਥੋੜਾ ਜਿਹਾ ਘੱਟ ਹੈ। ਕਹਿਣ ਨੂੰ ਇਹ ਕੰਪਨੀ 7.5 ਦਾ ਕਹਿ ਕੇ ਦੇ ਰਹੀ ਹੈ ਬਾਹਰ ਤੱਕ। ਹਾਂ ਜਾਨੀ ਬਾਹਰ ਤੱਕ 7.5 ਹੋ ਜੂ ਜਿਹੜੀ ਆ, ਪਰ ਆਪਾਂ ਨੇ ਅੰਦਰ ਅੰਦਰਲੀ ਵਿਰਥ ਮਿਣੀ ਹੈ, ਚੜਾਈ ਇਹਦੀ ਅੰਦਰ ਅੰਦਰ ਦੀ ਮਿਣੀ ਹੈ। ਤਾਂ ਇਹ ਮੰਨ ਕੇ ਚਲੋ 7.5 ਤੋਂ ਹਲਕਾ ਜਿਹਾ ਘੱਟ ਹੈ। ਅਤੇ ਵਿੱਚ ਵਾਲਾ ਥਰੈਸ਼ਰ ਗੈਪ ਇਹਦਾ ਪੂਰਾ 57 ਇੰਚ ਹੈ ਜੀ। ਉਹ ਅਸੀਂ ਸਾਰੇ ਸ਼ੱਕ ਆਉਂਦੀ ਸਾਰ ਕੱਢੇ ਹਾਂ ਪਹਿਲਾਂ, ਉਹ ਦੂਈ ਆ ਕੈਰ ਆਪਣੀ ਵਾਲੀ ਵੀ ਮਿਣ ਹੋ ਗਈ, ਉਹ 54 ਇੰਚ ਹੀ ਪੂਰੀ ਹੋਈ। ਹਾਂ, ਅਤੇ ਬਾਕੀ ਅਸੀਂ ਇੱਕ 54 ਰੱਖ ਲਈ, 57 ਆਪਣੀ ਇਹਦੇ ਨਾਲ, ਉਹ ਜਿਹੜੀ ਇਹ ਸਾਈਜ਼ ਵਾਲੀ ਤੀ ਉਹ ਅਸੀਂ ਪਿੱਛੇ ਦੇਖ ਲਿਆ। ਸੋ ਕਈ ਵੀਰਾਂ ਦੇ ਮੈਨੂੰ ਮੈਸੇਜ ਵੀ ਆਉਂਦੇ ਰਹੇ ਆ, ਕਹਿੰਦੇ ਵੀ ਸਾਨੂੰ ਦੇ ਦਿੰਦੇ ਰੀਪਰ, ਫੋਨ ਕਰਦੇ ਰਹੇ ਆ ਉਹ ਜ਼ਿਮੀਦਾਰ ਆ। ਅਸਲ 'ਚ ਕੁਛ ਕੁ ਪ੍ਰੋਬਲਮ ਹੁੰਦੀ ਜਿਹੜੀ ਆਪਾਂ ਨਹੀਂ ਦੱਸ ਸਕਦੇ। ਸੋ ਸਾਨੂੰ ਵੀ 10 ਸਾਲ ਹੋ ਗਏ, ਵੈਸੇ ਖੈਰ ਬ੍ਰੇਕਡਾਊਨ ਤਾਂ ਨਹੀਂ ਸੀ ਕੋਈ ਹੈ, ਥੋੜ੍ਹੀ ਜਿਹੀ ਤੂੜੀ ਕੁਆਲਿਟੀ 'ਚ ਮਾੜੀ ਮੋਟੀ ਸਾਨੂੰ ਪ੍ਰੋਬਲਮ ਪੈਂਦੀ ਤੀ। ਬਾਸਕਟਾਂ ਵੀ ਅਸੀਂ ਚੇਂਜ ਕਰਵਾ ਦੇਖ ਲਈਆਂ ਉਹਦੀਆਂ, ਹੈ ਨਾ। ਉਹ ਕਿਸ਼ਤਾਂ ਥੋੜ੍ਹੀ ਜਿਹੀ ਚੱਲਦੀ ਭਾਰੀ ਦੀ। ਹਾਂ ਹਾਂ, ਕੁਛ ਕੁ ਭਾਰੀ ਥੋੜ੍ਹਾ ਜਿਹਾ ਵੱਧ ਲੈਂਦੀ ਸੀ ਉਹ। ਬਾਕੀ ਉਹ ਵੈਸੇ ਕੰਡੀਸ਼ਨ ਸਾਫ਼ ਸੁਥਰੀ ਦੀ, ਕੰਡੀਸ਼ਨ ਉਹਦੀ ਸਾਫ਼ ਸੀ, ਇਹਦੇ ਨਾਲ ਸਾਫ਼ ਸੀ ਉਹਦੀ। ਹਾਂ, ਜਿਹੜੀ ਆਪਣਾ ਇਹ ਰਿਪਰ ਇਹਦੇ ਨਾਲ ਬੜਾਈ ਵੀ ਸਾਫ਼ ਸੀ ਇਹਦੇ ਨਾਲ, ਇਹਦੇ ਨਾਲ ਜ਼ਿਆਦਾ। ਹਾਂ, ਬੜਾਈ ਵੀ ਸਾਫ਼ ਸੀ, ਨਵੇਂ ਮਾਡਲ 'ਚ ਆ ਗਈ ਤੀ ਉਹ ਥੋੜ੍ਹੀ ਜਿਹੀ। ਬਸ ਇੱਕ ਤਾਂ ਜਣੀ ਹੁਣ ਇਹਦੇ 'ਚ ਅੱਜ ਫਰਕ ਦੱਸ ਵੀ ਜਿਹੜਾ ਬੈਰਿੰਗਾਂ ਬੂਰਿੰਗਾਂ ਵਾਲਾ ਨਵਾਂ ਸਿਸਟਮ ਆ। ਇੱਕ ਤਾਂ ਜੇ ਪੂਲ ਬੈਰਿੰਗਾਂ ਨਾਲ ਪੂਲਰ ਸਿਸਟਮ ਲਾਤਾ ਇਹਨਾਂ ਨੇ, ਜਿਹੜੀ ਬੈਰਿੰਗ ਆਪਾਂ ਨੂੰ ਇੱਥੇ ਰਾੜਾਂ ਲਾਓ, ਇਹਨਾਂ ਨਟ ਖੋਲੋ, ਰਾੜਾਂ ਲਾਓ, ਬੈਰਿੰਗ ਬਾਹਰ, ਬੈਰਿੰਗ ਬਾਹਰ। ਇਹ ਵੀ ਹੋਰ ਦੱਸ, ਅੱਛੇ ਜਿਵੇਂ ਇੱਥੇ ਰਾੜਾਂ ਪੈ ਜਾਣਗੀਆਂ ਤਾਂ ਪਲੇਟ ਲੱਗਿਆ ਕਰੂਗੀ ਮੂਰੇ ਸ਼ਾਫਟ ਤੇ, ਮੂਰੇ ਸ਼ਾਫਟ ਬਣ ਇਹਦੇ ਵਿੱਚ ਰਾੜਾਂ ਸ਼ਾਫਟ ਦੇ ਉਹਦੇ ਵਿੱਚ ਨੂੰ ਪਾਏਗੇ ਨਾ। ਕੂਲਰ ਵਿੱਚ ਨੂੰ ਇਹਦੇ ਵਿੱਚ ਸ਼ਾਫਟ ਪਰ ਨਟ ਲੱਗਿਆ ਕਰੂਗਾ, ਨਟ ਲੱਗਿਆ ਕਰੂਗਾ। ਅਸੀਂ ਜਾਣਾ ਆਪਾਂ ਨੇ ਉਹ ਸਮੇਤ ਪਲੇਟ ਪੁੱਲ ਦੇ ਨੇ ਬਾਹਰ ਲੱਗਿਆ ਜੀ ਕਰਨੇ। ਤੇ ਬਾਕੀ ਬਾਈ ਟਾਇਰ ਟੂ ਕੰਡੀਸ਼ਨ ਨੰਬਰ 2 ਗੱਲ ਐਦਾਂ ਵੀ, ਇੱਕ ਤਾਂ ਇੰਗਲੂ ਗੱਲੀ ਹੈ ਨਾ ਵਿੱਚ, ਕੋਈ ਸਾਫ ਸਫਾਈਆ ਕਰਨਾ ਬੜਾ ਸਖਾਲਾ ਇਹਦੇ 'ਚ। ਤੇ ਬਾਕੀ ਨਿਗਰ ਹੈ 20 ਕੁਇੰਟਲ ਕੁਛ ਕੁ, ਇਹਦੇ 'ਚ ਵਜ਼ਨ ਦੱਸਿਆ ਵਾ ਆਪਣਾ ਇਹਦਾ, ਵੀ 20 ਤੋਂ 20.5 ਦੇ ਕਰੀਬ, ਇੰਨੀ ਕੁ ਹੋਊਗੀ ਹੈ ਨਾ, 20.5 ਕੁਇੰਟਲ, 20 ਕੁਇੰਟਲ ਦਿੱਤਾ ਵਾ। ਅਤੇ ਬਾਕੀ ਇਹਦਾ ਹੁਣ ਕੰਮ ਹੋਣੇ ਵਾਲੇ ਜੀ, ਇੱਕ ਤਾਂ ਪਲੇਟ ਪੈਣਗੇ ਇਹਦੇ, 70% ਪਲੇਟ ਪੈ ਜਾਣੇ ਆ। ਸੋ ਪਲੇਟਾਂ ਦੇ ਬਾਅਦ ਪਲੇਟ ਪਲੂਟ, ਬਾਕੀ ਇੱਕ ਸਟਿੱਪ ਹੈ, ਇੱਕ ਸਟਿੱਪ ਝੰਡ ਹੋਊਗੀ, ਡਾਬਾ ਦੁੱਬਾ ਵਧੀਆ ਲੱਗੀਆਂ ਵੀ ਆ। ਅਤੇ ਬਾਕੀ ਬਾਈ ਸਾਨੂੰ ਇੱਕ ਹੋਰ ਦੱਸਿਓ ਇਹਦੇ ਨਾਲ, ਆਹ ਚੂਹਿਆਂ ਦਾ, ਚੂਹਿਆਂ ਦੀ ਜਗ੍ਹਾ ਨੇ ਇਹਦੇ ਆਹ ਪੱਤੀਆਂ ਦਿੱਤੀਆਂ ਵੀ ਆ ਸਾਨੂੰ ਉੱਥੇ, ਉਹਨਾਂ ਨੇ ਥੋੜ੍ਹਾ ਜਿਹਾ ਵਹਿਮ ਜਿਹੇ 'ਚ ਪਾਤਾ, ਕਹਿੰਦਾ ਵੀ ਇੱਕ ਨਾ ਉਹ ਪਰਾਂ ਟੁੱਟੀ ਵੀ ਸੀ ਸਾਡੀ, ਉਹ ਦੇਖੋ ਪਰਾਂ ਜਿਹਨੂੰ ਦੋ ਟੁੱਟੀਆਂ ਵੀ ਹੈ, ਉਹ ਕਹਿੰਦੇ ਵਿੱਚ ਟੁੱਟ ਕੇ ਇਹ ਬ੍ਰੇਕ ਡਾਊਨ ਜ਼ਿਆਦਾ ਕਰਦੀ ਆ ਮਸ਼ੀਨ ਨੂੰ, ਕਹਿੰਦੇ ਵੀ ਇਹਨੇ ਅੰਦਰ ਪਲੇਟਾਂ ਦੀ ਇੱਥੇ ਫੇਰ ਦੇਣੀ ਵੀ ਤੁਸੀਂ ਚੂਹੇ ਪਾ ਲਿਓ। ਮੈਂ ਵੀ ਚੱਲ ਦੇਖਾਂਗੇ ਇੱਕ ਵਾਰ, ਉਹਨਾਂ ਦੀ ਸਲਾਹ ਵੀ ਲਵਾਂਗੇ ਆਪਾਂ, ਸਰਹੰਦ ਆਪਣੀ ਡੀਲਰਸ਼ਿਪ ਹੈਗੀ, ਉਹਨਾਂ ਨੂੰ ਪੁੱਛ ਲਾਂਗੇ, ਨਹੀਂ ਤਾਂ ਫਿਰ ਸਪਰਿੰਗ ਵਾਲੇ ਚੂਹੇ ਪਾ ਦਾਂਗੇ ਇੱਥੇ ਨੂੰ। ਪਹਿ ਸਪਰਿੰਗ ਵਾਲੇ ਨਾਲ ਤੇ ਜੇ ਫਿਕਸ ਪਾ ਦਈਏ? ਨਹੀਂ ਨਹੀਂ, ਸਪਰਿੰਗ ਵਾਲੇ ਠੀਕ ਰਹਿਣਗੇ, ਸਪਰਿੰਗ ਵਾਲੇ ਠੀਕ ਰਹਿਣਗੇ। ਚੱਲ ਬਾਕੀ ਜਿਹਨਾਂ ਨੇ ਵਰਤਿਆ ਹੋਇਆ ਉਹ ਸਾਨੂੰ ਜ਼ਰੂਰ ਦੱਸਿਓ ਜੀ ਇਹ ਚੀਜ਼ ਦਾ, ਵੀ ਇਹ ਪੱਤੀਆਂ ਟੁੱਟਦੀਆਂ, ਵੈਸੇ ਕੰਪਨੀ ਦਾ ਕਹਿੰਦੀ ਹੈ ਵੀ ਇਹ ਕਮਾਣੀ ਟਾਈਪ ਹੁੰਦੀ ਹੈ, ਤਾਂ ਫਿਰ ਵੀ ਜਣੀ ਜੇ ਉਹ ਕਹਿੰਦੇ ਆ ਚੱਕਰ ਪਤਾ ਕਿੱਥੇ ਪੈਣਾ ਜੀ ਇਹਦਾ, ਹੁਣ ਚੱਲੀ ਜਾਊਗੀ ਇੱਥੇ ਪੈਣਾ, ਮੰਨ ਲਾ ਹੁਣ ਤਾਂ ਸਿੱਧੀ ਚੱਲੂਗੀ ਇਹ, ਇਹਨੇ ਮਾਲ ਦੇਈ ਜਾਣਾ। ਜਦ ਕਿਤੇ ਬਾਈ ਚਾਂਸ ਇਨ ਕੇਸ ਮਸ਼ੀਨ ਆਪਣੀ ਚੌਕ ਹੋ ਜਾਂਦੀ ਹੈ ਤਾਂ ਜਦ ਰਿਵਰਸ ਗੇਅਰ ਲੱਗਣਾ ਨਾ ਫਿਰ ਟੁੱਟਦੀ ਹੈ, ਫਿਰ ਟੁੱਟੂਗੀ, ਇਹ ਜ਼ਿਆਦਾ ਟੁੱਟੂਗੀ। ਉੱਥੇ ਫਿਰ ਫਿਕਸ ਚੂਹੀ ਕੰਮ ਕਰਦੇ ਆ, ਦੂਏ ਸਪਰਿੰਗ ਵਾਲੇ ਵੀ ਮਾਰ ਖਾਂਦੇ ਆ ਉੱਥੇ, ਇਹ ਨਹੀਂ। ਅਤੇ ਬਾਕੀ ਬਾਈ ਮਸ਼ੀਨ ਠੀਕ ਸਾਫ਼ ਸੁਥਰੀ ਮਿਲ ਗਈ ਸਾਨੂੰ ਘੱਟੋ ਘੱਟ, ਜੇ ਆਪਣਾ ਇਹ 2021 ਮਾਡਲ ਲਗਭਗ 285,000 ਦੀ ਨਵੀਂ ਨਿਕਲਦੀ ਸੀ ਉਹ ਟਾਈਮ, ਅਤੇ ਉਸ ਤੋਂ ਬਾਅਦ ਜਿਹੜਾ 2022 ਦਾ ਰੇਟ ਤਾਂ ਇਹਦਾ ਉਹ ਹੈਗਾ ਸੀ ਆਪਣਾ ਲਗਭਗ 3-3.25 ਦੇ ਕਰੀਬ ਤਾਂ, ਹੁਣ ਤਾਂ ਸੋ ਸਾਨੂੰ ਕੋਈ ਪਤਾ ਨਹੀਂ ਹਲੇ ਵੀ ਕੀ ਰੇਟ ਰੂਟ ਆ, ਅਸੀਂ ਕੰਪਨੀ ਨਾ ਪਤਾ ਕਰਿਆ, ਤਾਂ ਇਹਨਾਂ ਬਾਰੇ ਜ਼ਰੂਰ ਮਾੜਾ ਜਿਹਾ ਦੇਖਿਆ ਤਾਂ ਪਤਾ ਕਰਿਆ ਤਾਂ ਵੀ ਚੋਪਰ ਅਤੇ ਇਹਦੇ 'ਚ ਕੀ ਡਿਫਰੈਂਟ ਆ। ਉਹ ਕਹਿੰਦੇ ਵੀ ਰੀਪਰ ਦੀ ਥੋੜ੍ਹੀ ਰੀਸੇਲ ਮਾਰਕੀਟ ਵੈਲਿਊ ਜ਼ਿਆਦਾ, ਥੋੜ੍ਹੀ ਜਿਹੀ ਚੋਪਰ ਦੀ ਘੱਟ ਹੈ, ਸੋ ਉਹਦੇ ਕਰਕੇ ਅਸੀਂ ਚੋਪਰ ਵੀ ਦੇਖੇ ਅਤੇ ਉਹ ਵੀ ਆਹੀ ਰੇਟ ਬਣਦੇ, ਅਤੇ ਸਾਨੂੰ ਰੀਪਰ ਵੀ ਆਹੀ ਰੇਟ ਬਣਦੇ ਰਹੇ, ਅਤੇ ਬਾਕੀ ਅਸੀਂ ਰੀਪਰ ਦੇਖਿਆ ਇਹਦੀ ਉਹ ਚੋਇਸ ਸੀ, ਸੋ ਆਹੀ ਦੇਖਿਆ। ਅਸਲ 'ਚ ਕੀ ਹੈ, ਜੇ ਮਨ ਦੇ ਵਿੱਚ ਥੋੜ੍ਹਾ ਜਿਹਾ ਥੋਟ ਜੇ ਹੋਣ ਨਾ, ਦੋ ਪਾਸੇ ਧੜਕੂ ਜਿਹੇ ਰਹੇ ਵੀ ਮੈਂ ਉਹ ਵੀ ਦੇਖਣੀ ਉਹ ਵੀ ਦੇਖਣੀ, ਫਿਰ ਸੌਦਾ ਨਹੀਂ ਬਣਦਾ। ਇੱਕ ਚੀਜ਼ 'ਤੇ ਆਪਾਂ ਫੋਕਸ ਲੈ ਕੇ ਚੱਲੀਏ, ਬਸ ਉਹਦੇ 'ਚ ਆਪਾਂ ਦੇਖਣੇ ਹੋਵੇ ਵੀ ਇਹ 'ਚ ਕੀ ਫਰਕ ਹੈ ਜਾਂ ਕੀ, ਮਤਲਬ ਕਿਤੇ ਕੋਈ ਨੁਕਸ ਤਾਂ ਨਹੀਂ ਜਾਂ ਜੇ ਉਹ, ਫਿਰ ਆਪਣਾ ਸੌਦਾ ਵੀ ਠੀਕ ਹੋ ਜਾਂਦਾ ਜੀ। ਅਤੇ ਬਾਈ ਨੇ 2-30 ਦੇ ਗੇੜ 'ਚ ਮੰਗਿਆ ਪਤਾ ਜੀ ਰੀਪਰ ਦਾ, ਅਤੇ ਆਪਾਂ ਕਰਦੇ ਕਰਾਉਂਦੇ 2,15,000 ਦੇ ਵਿੱਚ ਹੈ ਜਿਹੜੀ ਆਪਣੀ ਡੀਲ ਹੈ ਜੀ ਹੋ ਗਈ ਤੀ। ਸੋ ਸਾਡੇ ਮੈਨੂੰ ਤਾਂ ਜਣੀ ਸਾਨੂੰ ਤਾਂ ਜਿੰਨੇ ਕੁ ਦੇ ਫੋਨ ਆਏ ਕਹਿੰਦੇ ਵੀ ਬਹੁਤ ਵਧੀਆ, ਮੈਂ ਕਿਉਂ ਰੀਲਾਂ ਰੂਲਾਂ ਪਹਿਲਾਂ ਸਟੋਰੀਆਂ ਪਾਤੀਆਂ ਸੀ ਇਹਦੀਆਂ, ਕਹਿੰਦੇ ਵੀ ਬਹੁਤ ਠੀਕ ਬਣ ਗਈ, ਕਿਉਂਕਿ ਸਾਡੇ ਲੋਕਲ ਇੱਥੇ 2,40,000 ਮੰਗ ਲਿਆ ਸੀ, ਕੋਈ 2-2.5 ਲੱਖ ਰੁਪਏ ਮੰਗ ਲਿਆ ਸੀ, 22 ਮਾਡਲ ਦਾ 2,60 ਤੱਕ ਮੰਗ ਰਹੇ ਹਾਂ। ਸੋ 21 ਮਾਡਲ ਦਾ ਜਣੀ 2,40 ਤੋਂ ਥੱਲੇ ਸਾਨੂੰ ਇੱਥੇ ਲੋਕਲ ਨਹੀਂ ਸੀ ਬਣਨੀ, ਲੋਕਲ ਸਾਡੇ ਕਈ ਖੜੀਆਂ ਨੇ ਪਰ ਉਹ ਵੀ ਹਰਿਆਣੇ ਮੇੜੇ ਆ, ਹਰਿਆਣੇ ਤੋਂ ਆਈਆਂ ਵੀ ਆ ਉਹ ਵੀ, ਉਹਨਾਂ ਦੀ ਵੀ ਜਿਹੜੀ ਬਾਸਕਟ ਹੈ ਉਹ ਕਿੰਨੀ 40 ਸਰੀਆਂ ਤੋਂ ਵੱਧ ਆ, ਹੈ ਨਾ ਇਹਦੇ 'ਚ 40-45 ਸਰੀਆਂ ਵਾਲੀ ਆ, ਚੱਲ ਇੰਨੇ ਕੁ ਦੀ ਹੈਗੀ ਆ, ਧਿਆਨ ਨਹੀਂ ਮਾਰਿਆ ਜਣੀ ਉਹ ਬੰਦਾ ਦੱਸ ਰਿਹਾ ਤਾਂ।
ਤੇ ਬਾਕੀ ਕੁਛ ਕੁ ਤਾਂ ਹਲੇ ਨਾਲ ਵੀ ਨਹੀਂ ਲੱਗੇ ਵੀ ਆਹ ਇੱਟ ਲੂਡਲ ਜੇ ਹਲੇ ਇੱਦਾਂ ਹੀ ਟਾਇਟ ਹੋ ਗਏ ਪਏ ਪਏ ਵੀ ਤੇ ਟਾਇਰਾਂ ਟੂਰਾਂ ਦੀ ਕੰਡੀਸ਼ਨ ਦੇਖ ਕੇ ਤਾਂ ਹਲੇ ਲੱਗਦਾ ਵੀ ਥੋੜ੍ਹੀ ਚੱਲੀ ਵੀ ਹੈ ਬਾਕੀ ਹੁਣ ਵਰਤ ਕੇ ਦੇਖਾਂਗੇ ਜੀ ਪਹਿਲੀ ਵਾਰ ਚੱਲਣੀ ਹੈ ਕਿਉਂਕਿ ਅਸੀਂ ਹੋਰ ਚਲਾਈਆਂ ਨਹੀਂ ਲੀਵਰ ਲੂਵਰ ਲਾ ਕੇ ਦੇਖ ਲਿਆ ਸੋ 14-15 ਚੱਕਰਾਂ 'ਤੇ ਬੜੀ ਸੋਹਣੀ ਐਨ ਸਮੂਥ ਚੱਲਦੀ ਹੈ ਕੋਈ ਐਂ ਨਹੀਂ ਹੈ ਵੀ ਉੱਪਰ ਖੈਪੜ ਜੀ ਜੇ ਬਬਲਿੰਗ ਜੀ ਕਰਦੀ ਹੈ ਨਾ ਵੀ ਜਿਵੇਂ ਬੈਲੈਂਸ ਜਾਂ ਨਾ ਸਹੀ ਹੋਵੇ ਥਰੈਸਰ ਦਾ ਨਹੀਂ ਠੀਕ ਆ ਬਹੁਤ ਜ਼ਿਆਦਾ ਟੱਪਦੀ ਨਹੀਂ ਹੈਗੀ ਹਾਂ ਉਹ ਜੇ ਟੱਪਦੀ ਉਹ ਤਾਂ ਫਿਰ ਥਰੈਸਰ ਦਾ ਹੀ ਬੈਲੈਂਸ ਸਹੀ ਨਹੀਂ ਹੁੰਦਾ ਹੈ ਨਾ ਸੋ ਉਹਦਾ ਬਾਕੀ ਦੇਖਾਂਗੇ ਜੀ ਵਰਤ ਕੇ ਇਸ ਵਾਰ ਜੇ ਸਹੀ ਚੱਲੀ ਫਿਰ ਚੱਲਦੀ ਦਿਖਾਵਾਂਗੇ ਜ਼ਰੂਰ ਉਹ ਤਾਂ ਬਲੌਗ ਪੈਣਗੇ ਓਬਵੀਅਸ ਜੇ ਪੈਣਗੇ ਅਤੇ ਬਾਕੀ ਜੇ ਠੀਕ ਰਹੀ ਤਾਂ ਅਗਲੇ ਸਾਲ ਕਿਉਂਕਿ ਉਹ ਕਰਦੀ ਹੈ ਕਿ ਰੱਖਣੀ ਉਹ ਵੀ ਜਿਮੀਦਾਰ ਦੀ ਪਰ ਟਰੈਕਟਰ ਬਦਲ ਬਦਲ ਦੇਖ ਲੇ ਉਹ ਸੈੱਟ ਜਿੰਨਾ ਲੋਟ ਨਹੀਂ ਚੱਲਿਆ ਸਾਥ ਤੋਂ ਕੋਈ ਵੀ ਜਿਹਨੀਆਂ ਨਾ ਟਰਾਲੀਆਂ ਬਣਦੀਆਂ ਨਾ ਟਰੈਕਟਰ ਦੇ ਅੱਛਾ ਜੇ ਨੋਵੋ ਮਗਰ ਪਾ ਲਈ ਉਹ ਮਸ਼ੀਨ ਤਾਂ ਉਹਨਾਂ ਦੇ ਲਹੂਰ ਜੇ ਕਰਾ ਦਿੰਦੀ ਹੈ ਉਹਨੂੰ ਕੋਈ ਫੱਕਰ ਨਹੀਂ ਹੈ ਪਿੱਛੇ ਵਾਲੇ ਨੂੰ ਉਹਨੂੰ ਚਾਹੇ ਆਹ ਵੀ ਪਾ ਦਈਏ ਚਾਹੇ ਦੂਈ ਵੀ ਜਿਹੜੀ ਅਸੀਂ ਵੇਚੀ ਉਹ ਵੀ ਪਾ ਦਈ ਤਾਂ ਉਹਨੂੰ ਵੀ ਦੱਬ ਲੈ ਜਾਂਦਾ ਤਾਂ ਕੰਮ ਉਹ ਟਰੈਕਟਰ ਦੇ ਚੱਕਰ 'ਚ ਅਸੀਂ 4 ਟਰੈਕਟਰ ਬਦਲੀ ਕਰ ਲਏ 4 ਕਿਉਂਕਿ ਉਹਦੇ 'ਚ ਇੱਕ ਤਾਂ ਪੰਪ ਉਂਪ ਦੀ ਮੋਡੀ ਉਹ ਕੰਪਨੀ ਵੱਲੋਂ ਜਿਹੜਾ ਡੈਮੋ ਪੀਸ ਹੁੰਦਾ ਨਾ ਉੱਦਾਂ ਦੇ ਆ ਸੋ 10 ਸਾਲ ਹੋ ਗਏ 10 ਤੋਂ ਨਾ 2009 ਮਾਡਲ ਹੈ ਕਿੰਨੀ ਸਾਲ ਹੋ ਗਏ ਉਹਨੂੰ ਤੂੜੀ ਵਾਲੀ ਆਪਣੀ 2011 ਮਾਡਲ ਆ ਨਾਲ ਦਾ ਚੱਲ ਰਿਹਾ ਨਾ ਪੰਪ ਪੰਪ ਦੀ ਸੈਟਿੰਗ ਕੁਛ ਵੀ ਨਹੀਂ ਅੱਜ ਤੱਕ ਛੇੜਿਆ ਇੱਕ ਸਿਰਫ ਹੈੱਡ ਗੈਸਕਟ ਪਾਏ ਤੇ ਹਨਾ ਆਪਾਂ ਪਿੱਛੇ ਜੇ ਹਾਂ ਹੈੱਡ ਗੈਸਕਟ ਇੱਕ ਹੀ ਹੋ ਗਿਆ ਪਾਏ ਤੇ ਉਹਦੇ ਟਾਇਰਾਂ ਦਾ ਦੇਖ ਲਓ ਕਿੱਥੇ ਉਹਦੇ ਚਲਾਈ ਬਹੁਤ ਹੋ ਗਈ ਜਣੀ ਇਹ ਤਾਂ ਅਰਜਨ ਪਿੱਛੇ ਚੱਲੂ ਹਾਂ ਦੇਖਾਂਗੇ ਅਰਜਨ ਪਿੱਛੇ ਲਾ ਕੇ ਜੇ ਬਣੀ ਗੱਲ ਤਾਂ ਠੀਕ ਆ ਨਹੀਂ ਫਿਰ ਉਹ ਤਾਂ ਖੜਾ ਹੀ ਆ ਨਹੀਂ ਤਾਂ ਉਹ ਸੂਰਮਾ ਆਪਣਾ ਹੈਗਾ ਹੀ ਆ ਦੇਖ ਲਓ ਬੱਚਾ ਜਾ ਨਾਲੇ ਪਰ ਵੀ ਗਜ਼ਾਹ ਗਿੱਠੂ ਜਿਹਾ ਇੰਨੀਆਂ ਛਾਲਾ ਚੁਕਾ ਦਿੰਦਾ ਮਸ਼ੀਨ ਦੀਆਂ ਜਦ ਫਿਰ ਪੈਂਦਾ ਲੋਡ ਐਂ ਲੱਗ ਜਾਂਦੀ ਆ ਮਸ਼ੀਨ ਗੜ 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 ਲੋਟ ਆਏਦਾ ਜੀ ਉਹਦੇ ਨਾਲ ਸੈੱਟ ਉਹਦਾ ਵਧੀਆ ਚੱਲ ਰਿਹਾ ਉਹ ਨਾ ਅਸੀਂ ਹੁਣ ਉਹਦੇ ਸੈੱਟ 'ਚ ਆਪਾਂ ਕੋਈ ਛੇੜਛਾੜ ਕਰਨੀ ਹੈ ਵਧੀਆ ਉਹਦੇ ਨਾਲ ਐਨ ਠੀਕ ਸਾਨੂੰ ਐਵਰੇਜ ਠੀਕ ਦੇ ਰਿਹਾ ਜਿੰਨੀ ਹੁਣ ਉਹ 'ਚ ਬਾਸਕਟ ਲੋਟ ਹੈ ਜਾਂ ਪੁਲੇ ਪਾਲੇ ਕੁਛ ਵੀ ਅਸੀਂ ਛੇੜਛਾੜ ਨਹੀਂ ਕਰਦੇ ਹੁਣ ਉਹਦੇ 'ਚ ਜਾਣੀ ਜਿਹੜੀ ਚੀਜ਼ ਸੈੱਟ ਚੱਲਦੀ ਹੋਵੇ ਉਹਦੇ ਨਾਲ ਬਹੁਤੇ ਪੰਗੇ ਕਰਨੇ ਫਿਰ ਖਰਾਬ ਹੀ ਹੋ ਜਾਂਦਾ ਕੰਮ ਹੈ ਲੋਡ ਕਿਹਾ ਹੈ ਠੀਕ ਚੱਲਦੀ ਪੁਲੀਆਂ ਦਿਖਾ ਦਈਆਂ ਜਾਂ ਇਹਦੇ 'ਚ ਪੁਲੀਆਂ ਕਿੰਨੇ ਦੀਆਂ ਪਈਆਂ ਵੀ ਹਲੇ ਉਹ ਤਾਂ ਕਹਿੰਦੇ ਵੀ ਅਰਜਨ ਨਾਲ ਚਲਾਈ ਦੀ ਵੀ ਆਹੀ ਪੁਲੀਆਂ ਸੈੱਟ ਚੱਲੂਗਾ ਵੈਸੇ ਠੀਕ ਆ ਅੱਜ ਆਪਾਂ ਚੱਕਰ 'ਚ ਮਿਲਾ ਕੇ ਦੇਖ ਲਿਆ ਨਾ ਹਾਂ ਬਾਕੀ ਹੁਣ ਅਜੇ ਐਂ ਤਾਂ ਚਲਾ ਕੇ 14 ਦੀ ਹੈ ਜੀ 14 ਦੀ 14 ਦੀ ਪਿੱਛੇ ਵਾਲੀ ਮੈਨੂੰ 9 ਦੀ ਲੱਗਦੀ ਹੈ ਕਿ 10 ਦੀ 10 ਦੀ ਹੋਊਗੀ 10 ਦੀ ਹੋਊਗੀ ਹਾਂ ਉਹ ਦੇਖ ਪੁਲੀ ਸੇਮ ਜੀ ਲੱਗਦੀ ਹੈ ਉਹ ਮਸ਼ੀਨ ਨਾਲ ਤੇ ਬਾਕੀ ਬਈ ਕਲਰ ਪੁਆਇੰਟ ਆਪਾਂ ਐਵੇਂ ਕਹਿ ਦਈਏ ਵੀ ਕਲਰ ਦੀ ਫਿਨਿਸ਼ਿੰਗ ਬੜੀ ਜ਼ਿਆਦਾ ਘੈਂਟ ਹੈ ਇੱਕ ਹੋਰ ਦੇਖ ਜੇ ਸਾਫ਼ ਸੂਫ ਕਰਨੇ ਨੂੰ ਹਨਾ ਜੇ ਕੋਈ ਗਰਦਾ ਗੁਰਦਾ ਪਿਆ ਹੋਇਆ ਤੂੜੀ ਪਈ ਵੀ ਉੱਪਰ ਜਦ ਆਪਾਂ ਸਾਫ਼ ਸਫਾਈ ਚਾਉਣ ਘਰ ਨੂੰ ਲਿਆਉਣ ਕਰਕੇ ਹਾਂ ਜਾਣੀ ਬਹੁਤ ਸੌਖਾ ਜਿਹਾ ਲੱਗਦਾ ਖੁੱਲੀ ਡੁੱਲੀ ਜੀ ਹੈ ਮੈਂ ਹੋਰ ਵੀ ਦੱਸ ਦਿੰਦਾ ਜਿਵੇਂ ਇਹ ਮਤਲਬ ਕਲਰ ਦੀ ਫਿਨਿਸ਼ਿੰਗ ਘੈਂਟ ਹੈ ਨਾ ਗਰਦਾ ਖੜਦਾ ਵੀ ਨਹੀਂ ਇਹਦੇ ਪਰ ਨਾ ਇਹਦੇ ਪਰ ਕਿਆ ਖੜਨਾ ਕਰਦਾ ਆ ਬਸ ਥੱਲੇ ਵਾਲਾ ਐਂਗਲ ਐਂਗਲ ਜੋ ਹੋਇਆ ਕਰੂਗਾ ਹੋਰ ਕਿਤੇ ਲੱਲਾ ਭੱਬਾ ਕੋਈ ਖੜਨੇ ਵਾਲਾ ਹੈ ਉਹ ਨਹੀਂ ਟੂਲ ਦੇ ਕੇ ਆ ਉਹਨਾਂ ਦਿੱਤਾ ਵਾ ਹਨਾ ਟੂਲ ਬਹੁਤ ਬੜਾ ਹੈ ਯਾਰ ਚਾਹੇ ਗੱਲ ਮਟੀਰੀਅਲ ਦੀ ਆ ਜਾਂਦੀ ਹੈ ਮਟੀਰੀਅਲ ਕਿੱਦਾਂ ਦਾ ਲੱਗ ਰਿਹਾ ਵੈਸੇ ਉਹ ਇੱਕ ਹੈ ਜਿਵੇਂ ਆਪਾਂ ਜਿਮੀਦਾਰ ਵਾਲੀ ਆਪਣੀ ਵੇਚੀ ਵੀ ਹੈ ਉਹਦੀ ਚਾਦਰ ਚੁੱਦਰ ਉਹਦੀ ਵੀ ਨਹੀਂ ਖਰਾਬ ਹੋਈ ਨਹੀਂ ਚਾਦਰ ਉਹਦੀ ਵੀ ਤਕੜੀ ਸੀ ਫਰਕ ਕਿੱਥੇ ਪੈ ਗਿਆ ਡਿਜ਼ਾਈਨ ਦਾ ਫਰਕ ਪੈ ਗਿਆ ਇਹਦੇ ਬਲੋਰ ਵੀ ਇਹਨੂੰ ਪਤਾ ਨਹੀਂ ਕਿਹੜੇ ਹਿਸਾਬ ਦੇ ਨਾਲ ਮੋੜ ਮੋੜ ਕੇ ਜੇ ਅੰਦਰੋਂ ਜੇ ਤੁਹਾਨੂੰ ਟਾਪੇ ਚੱਕ ਕੇ ਦਿਖਾ ਵੀ ਦਿੰਦੇ ਆਪਾਂ ਇਹਦੇ ਨਾ ਬਲੋਰ ਉਹ ਦੇਖੋ ਅੱਗੇ ਨੂੰ ਨਾ ਜਿਵੇਂ ਉਹ ਤੱਕ ਮੋੜੇ ਪਏ ਆ ਆਮ ਮਸ਼ੀਨਾਂ ਦਾ ਤਾਂ ਇੱਥੇ ਤੋਂ ਦੂਆ ਸਿੱਧਾ ਜੀ ਹੁੰਦਾ ਟਰੈਕਟ ਜਾਣੇ ਸਿੱਧਾ ਫੋਕਸ ਉਹ ਅੱਗੇ ਹੀ ਜਾਣਾ ਹਨਾ ਇਹਦਾ ਸਿੱਧਾ ਉਹ ਅੱਗੇ ਤੋਂ ਹੀ ਖਿੱਚਣੀ ਤੂੜੀ ਚੱਕਦੀ ਹੈ ਹਾਂ ਤੇ ਹਵਾ ਹੁਵਾ ਬਹੁਤ ਜ਼ਿਆਦਾ ਇਹਦੀ ਕੀ ਨਾ ਅੱਛਾ ਇੱਕ ਹੋਰ ਦੇਖ ਲੈ ਟੂਲ ਟਾਲ ਸਾਰਾ ਜਿੰਨਾ ਵੀ ਹੈ ਨਾ ਇਹਦਾ ਬਾਹਰ ਨਿਕਲਦਾ ਨਟਾਂ ਪਰ ਨਟਾਂ ਰੱਖੋ ਕੋਈ ਫਿਕਸ ਨਹੀਂ ਹੈ ਆਹ ਪਿਛਲੀ ਪਲੇਟ ਹੈ ਜਿਹੜੀ ਆਹ ਵੀ ਇਹਦੀ ਇਹ ਵੀ ਖੁੱਲਦੀ ਹੈ ਚਾਰ ਨਟਾਂ ਪਰ ਇਹ ਵੀ ਅਲੱਗ ਤੋਂ ਖੁੱਲਦੀ ਹੈ ਜਣੀ ਉਹ ਟੋਟਲੀ ਆ ਚ ਜਿੰਨਾ ਵੀ ਸਮਾਨ ਹੈ ਨਾ ਸਾਰਾ ਸਾਰਾ ਕੱਲਾ ਕੱਲਾ ਖੁੱਲਦਾ ਹੀ ਹੈ ਸਭ ਚੀਜ਼ਾਂ ਨਟਾਂ ਲੱਗੀਆਂ ਨੇ ਕਲਰ ਫਿਨਿਸ਼ਿੰਗ ਇਹ ਬੜੀ ਸੋਹਣੀ ਲੱਗਦੀ ਹੈ ਇਹਦੀ ਇਹ ਕਰਤਾਰ ਨਾਲ ਦਾ ਰੰਗ ਹੈ ਨਾ ਇਹਦਾ ਹਨਾ ਤੇ ਬਾਕੀ ਆ ਇਹਦਾ ਦਾਣੇ ਵਾਲਾ ਲੀਵਰ ਹੈ ਹਨਾ ਤੇ ਬਾਕੀ ਬਾਈ ਹੁਣ ਚਲਾ ਚਲੂ ਕੇ ਚੈੱਕ ਕਰ ਲਈ ਕੋਈ ਬੈਰਿੰਗ ਬੂਰਿੰਗ ਦੀ ਗਾਹਾਂ ਟੁੱਟ ਪੰਨ ਦੀ ਜਿਹੜੀ ਉਹ ਲੋਡ ਕਰਾਂਗੇ ਕੋਈ ਗਰਮ ਤਾਂ ਨਹੀਂ ਵੈਸੇ ਹੋਇਆ ਨਾ ਧੜਕੀ ਆ ਬਹੁਤੀ ਇੰਨੀ ਛੇਤੀ ਤਾਂ ਇੰਨੇ 'ਚ ਕਿਆ ਪਤਾ ਲੱਗਦਾ ਇਹਨਾਂ ਨੇ ਸ਼ਾਫਟ ਲੰਬੀ ਕਰਾਈ ਦੀ ਆ ਉਹਦੇ ਯਾਰ ਮੈਨੂੰ ਲੱਗਦੀ ਵੀ 36 ਦੇ ਮਗਰ ਚਲਾਈ ਹੋਊਗੀ ਹੋ ਸਕਦਾ ਇੱਕ ਅੱਧਾ ਸੀਜ਼ਨ ਚੱਲੀ ਵੀ ਹੋਵੇ ਨਾ ਤੇ ਆ ਇੰਨਾ ਕੁ ਪੀਸ ਆਪਾਂ ਨੂੰ ਕਢਾਉਣਾ ਪਊਗਾ ਜੇ ਨੋਵੋ ਪਿੱਛੇ ਚੱਲਣੀ ਹੈ ਪਾਵਰ ਪਲੱਸ ਪਿੱਛੇ ਦਾ ਲੋਟ ਹੈ ਇਹ ਨੋਵੋ ਦੀਆਂ ਲਿੰਕਾਂ ਉਨੀ ਹੈ ਉਹਦਾ ਗੁੱਲਾ ਪਿੱਛੇ ਆ ਥੋੜ੍ਹਾ ਜਿਹਾ ਚੱਲ ਜਾ ਚੱਲਣੀ ਹੈ ਜਦ ਉਹਦੇ ਅਕੋਰਡਿੰਗਲੀ ਦੇਖ ਲਾਂਗੇ ਜਾਂ ਚਲਾਵਾਂਗੇ ਜਾਂ ਦੇਖਾਂਗੇ ਵੀ ਕਿਵੇਂ ਬੱਢਾਂ ਦੀ ਉਧਰ ਆਪਣਾ ਮੋਟਰਸਾਈਕਲਾਂ ਦੀ ਵੀ ਸਰ ਉਹ ਚੱਲ ਰਹੀ ਅੱਜ ਧੋਤਵਈਆ ਹੋਇਆ ਤਾਂ ਤੇ ਇੱਧਰ ਆਪਾਂ ਨੇ ਗੱਡੀ ਗੁੱਡੀ ਵੀ ਧੋਤੀ ਗੱਡੀ ਦੀ ਵੀ ਆਪਾਂ ਨੇ ਬਣਾਈ ਆ ਗੱਲਬਾਤ ਉੱਧਰ ਦੋ ਸੂਰਮੇ ਖੜੇ ਆ ਉਹ ਵੀ ਧੋਤੇ ਅੱਜ ਆਪਾਂ ਨੇ ਤੇ ਨੋਵੋ ਨੋਵੋ ਨਾਲ ਜਾ ਕੇ ਲੈ ਕੇ ਆਏ ਤੇ ਆਪਾਂ ਨੂੰ ਕੁੱਲ ਬਾਟ
140 ਕਿਲੋਮੀਟਰ ਇੱਕ ਸਾਈਡ ਪੈ ਗਿਆ ਤਾ ਜੀ, ਅਤੇ ਬਾਕੀ ਇਹ ਰਹੀ ਮਸ਼ੀਨ, ਤੁਹਾਨੂੰ ਰੇਟ ਦੱਸਤਾ ਜੀ, ਬਾਰਗਨਿੰਗ ਹੋਈ ਆ ਥੋੜ੍ਹੀ ਬਹੁਤੀ। ਸੋ ਡੀਲਰ ਕੋਲੋਂ ਲੈਣ ਦੇ ਬਜਾਏ ਕੋਸ਼ਿਸ਼ ਕਰਿਆ ਕਰੋ ਵੀ ਕਿਸੇ ਜ਼ਿਮੀਦਾਰ ਕੋਲੋਂ ਮਿਲ ਜਾਵੇ ਚੀਜ਼, ਜ਼ਿਆਦਾ ਬੈਟਰ ਹੈ। ਇੱਕ ਤਾਂ ਜਿਹੜਾ ਮੈਂ ਉਸ ਦਿਨ ਵੀ ਗੱਲ ਕੀਤੀ ਸੀ ਇਹ ਵੀ ਜਿਹੜਾ 20-25 ਹਜ਼ਾਰ ਵਾਲਾ ਵਿੱਚ ਵਾਲਾ ਡਿਸਟੈਂਸ ਆ ਉਹ ਤੋਂ ਬਚ ਰਹੇ ਨੇ ਆਪਾਂ, ਕਿਉਂਕਿ ਡੀਲਰ ਨੇ ਆਹੀ ਮਸ਼ੀਨ ਜੇ ਮੰਨ ਲਾ ਅਸੀਂ 2-15 ਦੀ ਉੱਧਰੋਂ ਲੈ ਕੇ ਆਏ ਹਾਂ ਤਾਂ ਉਹਨੂੰ 2-15 ਦੀ ਉੱਥੋਂ ਲਿਆ ਕੇ ਆ ਕੇ ਉਹਦੇ 2,40,000 ਜਾਂ 50,000 ਮੰਗਣੇ ਦਾ। ਉਹ ਤਾਂ ਵੀ ਮੰਗੋ, ਉਹਨੇ ਵੀ ਤਾਂ ਅਗਲੇ ਲੈ ਕੇ ਆਇਆ ਕਿ ਨਹੀਂ। ਹੁਣ ਜਿਹੜੇ ਹਿਸਾਬ ਨਾਲ ਇਹਦੀ ਕੰਡੀਸ਼ਨ ਆ, ਕਲਰ ਸ਼ਾਈਨਿੰਗ ਆ, ਬੰਦਾ ਓਬਵੀਅਸ ਜੀ ਗੱਲ ਹੈ ਮੰਗਦਾ। ਅਤੇ ਬਾਕੀ ਆਪਣੀ ਆਪਣੀ ਹੁੰਦੀ ਹੈ ਜੀ, ਕਈ ਡੀਲਰਾਂ ਦੀ ਬਣੀ ਵੀ ਹੁੰਦੀ ਹੈ। ਸੋ ਅਸੀਂ ਵੀ ਡੀਲਰ ਕੋਲ ਦੇਖੀ ਤੀ ਉੱਥੇ, ਆਪਣਾ ਸੁਨਾਮ ਏ ਗਏ ਤੇ ਉੱਦਣ, ਰੂਟ ਅਸੀਂ ਕਾਫੀ ਕੱਢਿਆ ਇੱਥੋਂ ਸੁਨਾਮ ਭਵਾਨੀਗੜ੍ਹ ਨੂੰ ਹੁੰਦੇ ਹੋ ਸੁਨਾਮ, ਫਿਰ ਆਏ ਇੱਧਰ ਆਹ ਆਪਣਾ ਟੋਹਾਣੇ। ਹਾਂ ਟੋਹਾਣੇ ਉੱਧਰ ਨੂੰ ਵੈਸੇ ਘੁੰਮੇ ਨਹੀਂ ਅਸੀਂ, ਬੜਾ ਘੱਟ ਹੈ। ਪਹਿਲੀ ਮੈਂ ਤਾਂ ਪਹਿਲੀ ਵਾਰ ਗਿਆ, ਮੈਂ ਐਵੇਂ ਕਹਾਂ ਵੀ ਸੁਨਾਮ ਅਤੇ ਉੱਧਰ ਨੂੰ ਜਿੱਦਣ ਲੈ ਕੇ ਆਏ ਉੱਦਣ ਵੀ ਡੈਡੀ ਨੂੰ ਦੱਸ ਰਹੇ ਤੇ ਕਹਿੰਦੇ ਵੀ ਰਸਤੇ 'ਚ 2-3 ਮਿਲੇ ਆਮ ਵਾਲੇ ਉੱਥੇ ਆਪਣਾ ਸਮਾਣੇ ਸਮਾਣੇ ਕੋਲ ਨੂੰ ਆਏ ਹੋਣੇ ਇਹ। ਹਾਂ। ਅਤੇ ਬਾਕੀ ਉੱਥੇ ਵੀ ਮੈਨੂੰ ਫੋਨ ਆਇਆ, ਨਰਵਾਣੇ ਤੋਂ ਵੀ ਫੋਨ ਆਉਂਦੇ ਰਹੇ ਆ ਜੀ, ਕਹਿੰਦੇ ਜਿੱਦਣ ਆਏ ਮਿਲ ਕੇ ਜਾਏ। ਸੋ ਅਸੀਂ ਭਾਈ ਗਏ ਨਹੀਂ, ਅਤੇ ਥੋੜ੍ਹਾ ਜਿਹਾ ਘਰੇ ਕੰਮਾਂ ਕਾਰਾਂ ਦੇ ਰੁਝੇਵਿਆਂ 'ਚ ਉਲਝੇ ਰਹਿੰਦੇ ਹਾਂ। ਅਤੇ ਇੱਧਰ ਮੋਟਰਸਾਈਕਲਾਂ ਦੀ ਜਿਹੜੀ ਰਿਪੇਅਰ ਚੱਲ ਰਹੀ ਹੈ। ਅਤੇ ਬਾਕੀ ਕੱਲ੍ਹ ਨੂੰ ਆਪਾਂ ਗੋਬਿੰਦ ਮਸ਼ੀਨ ਦੀ ਟਰਾਈ ਕਰਾਂਗੇ, ਗੋਬਿੰਦ ਮਸ਼ੀਨ ਚੱਲਦੀ ਦਿਖਾਉਣੀ ਹੈ। ਸੋ ਕੱਲ੍ਹ ਨੂੰ ਕੱਟ ਲਾਉਣਾ, ਉਹ ਦਿਖਾਵਾਂਗੇ ਤੁਹਾਨੂੰ ਆਪਾਂ ਵੀ ਕਿਵੇਂ ਚੱਲਦੀ ਕੀ ਨਹੀਂ। ਹਾਲੇ ਤਾਂ ਸਾਡੇ ਟਾਮਾ ਜਿਹਾ ਸ਼ੁਰੂ ਹੋਇਆ, ਹਰਿਆਣੇ 'ਚ ਚੱਲ ਪਿਆ ਸੀਜ਼ਨ ਸਾਡੇ, ਕੀ ਆ ਬਾਰਿਸ਼ ਜ਼ਿਆਦਾ ਹੋਣ ਕਰਕੇ ਕੁਛ ਕੁ ਜੀਰੀਆਂ ਜਿਹੜੀਆਂ ਵਿਛ ਗਈਆਂ, ਅਤੇ ਮਿੱਟੀ ਦੇ ਵਿੱਚ ਸਾਡੇ ਵਾਲੀ ਮਿੱਟੀ 'ਚ ਘੱਟ ਚੱਲਦਾ ਕਿਉਂਕਿ ਟਾਇਰ ਇੱਕਦਮ ਗੜ ਜਾਂਦਾ ਹੈ ਨਾ। ਆਪਣੇ ਹਲੇ 10 ਤਰੀਕ ਤੋਂ ਪਹਿਲਾਂ ਤਾਂ ਨਹੀਂ ਚੱਲਦਾ ਕੰਮ, ਨਹੀਂ ਚੱਲਦਾ, 10 ਤੋਂ ਬਾਅਦ ਹੀ ਚੱਲੂ। ਅਤੇ ਬਾਕੀ ਟਾਮਾ ਜਿਹਾ ਜਿਹੜਾ ਉਹ ਆਪਾਂ ਹੁਣ ਰੈਗੂਲਰਲੀ ਆਪਾਂ ਬਲੌਗ ਕੰਟੀਨਿਊ ਰੱਖਾਂਗੇ ਜੀ ਹੁਣ, ਅਤੇ ਕਿਉਂਕਿ ਅਪਡੇਟ ਦਿੰਦੇ ਰਹਾਂਗੇ ਵੀ ਕਿਹੜੇ ਬੀਜ ਦਾ ਕਿੰਨਾ ਕੁ ਝਾੜ ਰਿਹਾ, ਗਾਹਾਂ ਵਾਸਤੇ ਆਪਾਂ ਕਿਹੜੇ ਦੀ ਜ਼ਿਆਦਾ ਆਪਾਂ ਨੇ ਲਵਾਈ ਕਰਨੀ ਹੈ ਕਿ ਨਹੀਂ ਜੀ। ਅਤੇ ਬਾਕੀ ਕਮੈਂਟ ਕਰਕੇ ਜ਼ਰੂਰ ਦੱਸਿਓ ਮਸ਼ੀਨ ਕਿੱਦਾਂ ਦੀ ਲੱਗੀ, ਸੌਦਾ ਠੀਕ ਰਿਹਾ ਆਪਣਾ ਹੈ ਨਾ ਜੀ, ਅਤੇ ਜ਼ਿਆਦਾ ਮਹਿੰਗਾ ਤਾਂ ਨਹੀਂ ਲਿਆ, ਜਾਂ ਇਹ ਵੀ ਕੁਛ ਵੀ ਆ ਕੋਈ ਬੇਫਿਕਰ ਹੋ ਕੇ ਤੁਸੀਂ ਦੱਸ ਦਿਓ ਵੀ ਜਾਂ ਜਾਇਜ਼ ਰੇਟ ਸਿਰ ਮਿਲ ਗਈ ਆਪਾਂ ਨੂੰ। ਅਤੇ ਬਾਕੀ ਹੋਰ ਵੀ ਫੋਨ ਆਉਂਦੇ ਰਹਿੰਦੇ ਆ ਬਾਈ ਕਹਿੰਦੇ ਵੀ ਹਾਂ ਵੀ ਸਾਡੀ ਮਸ਼ੀਨ ਬਕਾਊ ਹੈ ਵੀ ਅੱਗੇ ਉਹ ਕਰ ਦਿਓ। ਸੋ ਥੋੜ੍ਹਾ ਜਿਹਾ ਕਈ ਵਾਰ ਵੀਰ ਦਾ ਫੋਨ ਕਿਸੇ ਦਾ ਫੋਨ ਨਹੀਂ ਵੀ ਚੱਕ ਹੁੰਦਾ, ਅਤੇ ਠੀਕ ਹੈ। ਬਾਕੀ ਬਹੁਤ ਬਹੁਤ ਧੰਨਵਾਦ ਤੁਹਾਡਾ ਸਾਡੀ ਵੀਡੀਓ ਦੇਖਣ ਵਾਸਤੇ, ਮਿਲਦੇ ਹਾਂ ਜੀ ਕੱਲ੍ਹ ਵਾਲੀ ਵੀਡੀਓ ਨਾਲ, ਅਤੇ ਸਤਿ ਸ਼੍ਰੀ ਅਕਾਲ। ਫੋਨ